ਜਰਨੈਲ ਹਰੀ ਸਿੰਘ ਨਲੂਏ ਨੂੰ ਹਿੰਦੂ ਸਾਬਤ ਕਰਨ ਦੀ ਇੱਕ ਬੜੀ ਕੋਝੀ ਚਾਲ ਹੈ। ਇਸ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਹਰੀ ਸਿੰਘ ਨਲੂਆ ਕੇਸਾਧਾਰੀ ਨਹੀਂ ਸੀ, ਦਾੜੀ ਜ਼ਰੂਰ ਰੱਖੀ ਸੀ ਪਰ ਪੱਗ ਬੰਨਦਾ ਸੀ। ਉਹ ਹਿੰਦੂਆਂ ਦੇ ਤੀਰਥਾਂ ਦੀ ਯਾਤਰਾ ਕਰਿਆ ਕਰਦਾ ਸੀ। ਉਸਦੀ ਆਪਣੀ ਇੱਕ ਬੜੀ ਵੱਡੀ ਹਿੰਦੂ ਫੌਜ ਸੀ। ਉਸਦੇ ਅਖਲਾਕ ਦੇ ਬਾਰੇ ਵੀ ਕਾਫੀ ਕੁਝ ਲਿਖਿਆ। ਔਰ ਇਹ ਕੌਮ ਦਾ ਉਹ ਮਹਾਨ ਜਰਨੈਲ ਹੈ ਜਿਸ ਨੇ ਸਭ ਤੋਂ ਪਹਿਲਾਂ ਦੁਨੀਆ ਦੇ ਉਸ ਖਿੱਤੇ ਨੂੰ ਫਤਿਹ ਕੀਤਾ ਹੈ। ਦੁਨੀਆ ਦੀਆਂ ਤਾਕਤਾਂ ਜਿਸ ਖਿੱਤੇ ਨੂੰ ਅੱਜ ਵੀ ਫਤਿਹ ਕਰਨ ਦੇ ਵਾਸਤੇ ਔਖੀਆਂ ਹੋਈਆਂ ਫਿਰਦੀਆਂ ਨੇ। ਹਰੀ ਸਿੰਘ ਨਲਵਾ ਸਿੱਖਾਂ ਦਾ ਮਹਾਨ ਜਰਨੈਲ ਹੈ ਜਿਸ ਨੇ ਸਭ ਤੋਂ ਪਹਿਲਾਂ ਦਰਾਏ ਖੈਬਰ ਨੂੰ ਫਤਿਹ ਕੀਤਾ ਅਫਗਾਨਿਸਤਾਨ ਦੇ ਵਿੱਚ। ਔਰ ਇਸ ਜਰਨੈਲ ਦਾ ਕੈਰੈਕਟਰ ਇੰਨਾ ਉੱਚਾ ਹੈ ਕਿ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਨਾ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਇੱਕ ਵਿਚਾਰਧਾਰਾ ਦਿੱਤੀ ਹੈ, ਸੱਚ ਉਰੇ ਸਭ ਕੋ ਉੱਪਰ ਸੱਚ ਆਚਾਰ। ਇਹ ਕੌਮ ਦਾ ਉਹ ਜਰਨੈਲ ਹੈ ਜਿਸ ਨੇ ਆਪਣੇ ਉੱਪਰ ਨਿਭਾ ਕੇ ਇਸ ਨੂੰ ਦਿਖਾਇਆ ਹੈ। ਕੁਝ ਸਰੋਤ ਦੱਸਦੇ ਨੇ ਜਿਸ ਵੇਲੇ ਹਰੀ ਸਿੰਘ ਨਲੂਆ ਨੇ ਦਰਾਏ ਖੈਬਰ ਤੇ ਕਬਜ਼ਾ ਕੀਤਾ, ਉੱਥੋਂ ਦੀਆਂ ਪਠਾਣੀਆਂ ਡਰਦੀਆਂ ਮਾਰੀਆਂ, ਉੱਥੋਂ ਦੇ ਪਠਾਣ ਡਰਦੇ ਮਾਰੇ ਪਹਾੜਾਂ ਦੀਆਂ ਛੋਟੀਆਂ ਛੋਟੀਆਂ ਕੰਧਰਾਂ ਦੇ ਵਿੱਚ ਜਾ ਕੇ ਲੁਕ ਗਏ। ਇੱਕ 19 ਸਾਲ ਦੀ ਪਠਾਣੀ ਜਿਸ ਦਾ ਨਾਮ ਬਾਨੋ ਕਰਕੇ ਆਉਂਦਾ ਹੈ, ਆਪਣੇ ਮੰਗੇਤਰ ਗੁਲਫਾਮ ਦੇ ਨਾਲ ਇੱਕ ਪਹਾੜੀ ਕੰਧਰ ਦੇ ਵਿੱਚ, ਪਹਾੜੀ ਛੋਟੀ ਜਿਹੀ ਇੱਕ ਖੱਡ ਦੇ ਵਿੱਚ ਲੁਕੀ ਬੈਠੀ ਹੈ ਤੇ ਆਪਣੇ ਮੰਗੇਤਰ ਨੂੰ ਪੁੱਛਦੀ ਹੈ, ਗੁਲਫਾਮ ਇਹ ਕੌਣ ਲੋਕ ਨੇ ਜਿਨ੍ਹਾਂ ਨੇ ਸਾਡੇ ਇਲਾਕੇ ਤੇ ਕਬਜ਼ਾ ਕੀਤਾ ਹੈ? ਜਵਾਬ ਦਿੰਦਾ ਹੈ, ਇਹਦਾ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ ਨੇ। ਉਹ ਪਠਾਣੀ ਕਹਿੰਦੀ ਹੈ, ਕਹਿੰਦੀ ਮੈਂ ਵੇਖਣਾ ਚਾਹੁੰਦੀ ਇਹਨਾਂ ਦਾ ਜਰਨੈਲ ਕੌਣ ਹੈ। ਕਹਿੰਦਾ ਠੀਕ ਹੈ, ਪਰ ਤੂੰ ਵੇਖ ਨਹੀਂ ਸਕਦੀ, ਮੈਂ ਤੈਨੂੰ ਉਸਦਾ ਨਾਂ ਦੱਸ ਦਿੰਦਾ ਕਿ ਉਸਨੂੰ ਅਸੀਂ ਹਰੀਆ ਆਖਦੇ ਹਾਂ, ਪਰ ਤੂੰ ਉਸਨੂੰ ਵੇਖਣ ਨਾ ਜਾ, ਪਤਾ ਨਹੀਂ ਪਰਾਈ ਕੌਮ ਦਾ ਸਰਦਾਰ ਹੈ, ਤੇਰੇ ਨਾਲ ਕਿਹੋ ਜਿਹਾ ਬਿਹੇਵ ਕਰੇਗਾ, ਤੇਰੇ ਨਾਲ ਕਿਹੋ ਜਿਹਾ ਵਰਤਾਅ ਕਰੇਗਾ। ਕਹਿੰਦੀ ਵੀ ਮੈਂ ਸਿੱਖਾਂ ਦੇ ਜਰਨੈਲ ਦੇ ਦਰਸ਼ਨ ਜ਼ਰੂਰ ਕਰਨੇ ਨੇ। ਉਹ 19 ਸਾਲ ਦੀ ਪਠਾਣਾ ਦੀ ਲੜਕੀ ਆਪਣੇ ਮੰਗੇਤਰ ਦੇ ਕੋਲੋਂ ਬਾਂਹ ਛੁਡਾ ਕੇ ਭੱਜਦੀ ਹੈ ਜਿੱਥੇ ਹਰੀ ਸਿੰਘ ਨਲੂਏ ਦਾ ਸ਼ਮਿਆਨਾ ਲੱਗਾ ਹੋਇਆ। ਹਰੀ ਸਿੰਘ ਨਲੂਏ ਦੇ ਤੰਬੂ ਦੇ ਅੰਦਰ ਜਾਂਦੀ ਹੈ, ਅੰਦਰ ਸਿੱਖਾਂ ਦਾ ਜਰਨੈਲ ਬੈਠਾ ਨਿਤਨੇਮ ਕਰ ਰਿਹਾ। ਨਿਤਨੇਮ ਕਰਨ ਉਪਰੰਤ ਜਦੋਂ ਹਰੀ ਸਿੰਘ ਨਲੂਏ ਨੇ ਆਪਣੇ ਨੇਤਰ ਖੋਲੇ ਨੇ ਤੇ ਸਾਹਮਣੇ ਖੜੀ ਪਠਾਣੀ ਨੂੰ ਤੱਕ ਕੇ ਪੁੱਛਿਆ, ਕਹਿੰਦਾ ਬੇਟਾ ਕਿਸ ਕੰਮ ਵਾਸਤੇ ਆਈ ਹੈ? ਕਹਿੰਦੀ ਕੰਮ ਤਾਂ ਮੈਂ ਬਾਅਦ ਚ ਦੱਸੂਗੀ, ਪਹਿਲਾਂ ਪੁੱਛਣਾ ਚਾਹੁੰਦੀ ਹਾਂ ਤੁਸੀਂ ਕੌਣ ਹੋ? ਹਰੀ ਸਿੰਘ ਨਲੂਏ ਦਾ ਜਵਾਬ ਹੈ, ਕਹਿੰਦਾ ਬੇਟਾ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ। ਉਸ ਪਠਾਣ ਦੀ ਬੱਚੀ ਨੇ ਸਵਾਲ ਕੀਤਾ ਹੈ, ਕਹਿੰਦੀ ਜੇ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ ਹੋ ਤਾਂ ਸਾਡੇ ਘਰ ਤੇ ਕਬਜ਼ਾ ਕਿਉਂ ਕੀਤਾ? ਹਰੀ ਸਿੰਘ ਨਲੂਏ ਦਾ ਜਵਾਬ ਹੈ, ਕਹਿੰਦਾ ਬੇਟਾ ਅਸੀਂ ਕਿਸੇ ਦੇ ਘਰ ਤੇ ਕਬਜ਼ਾ ਨਹੀਂ ਕੀਤਾ, ਆਪਣੇ ਘਰ ਦੀ ਰਾਖੀ ਕੀਤੀ ਹੈ। ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਆ ਜਿਹੜਾ ਦਰਾ ਤੁਸੀਂ ਵੇਖ ਰਹੇ ਹੋ, ਹਿੰਦੁਸਤਾਨ ਦੇ ਉੱਪਰ ਜਿੰਨੇ ਵੀ ਹਮਲੇ ਹੋਏ ਨੇ ਇਸ ਦਰੇ ਦੇ ਰਾਹੀਂ ਹੋਏ ਨੇ। ਚੀਨ ਦੀ ਕੰਧ ਚੀਨ ਦੇ ਹਮਲਿਆਂ ਨੂੰ ਨਹੀਂ ਰੋਕ ਸਕੀ, ਪਰ ਜਦੋਂ ਹਰੀ ਸਿੰਘ ਨਲੂਏ ਨੇ ਦਰਾਏ ਖੈਬਰ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਚਲਾ ਦਿੱਤਾ, ਉਸ ਤੋਂ ਲੈ ਕੇ ਅਜੇ ਤੱਕ ਇੱਕ ਵੀ ਹਮਲਾ ਇਸ ਰਸਤਿਓਂ ਨਹੀਂ ਹੋਇਆ। ਉਹ ਕਹਿੰਦੀ ਹੈ, ਸਿੱਖਾਂ ਦਾ ਜਰਨੈਲਾ, ਮੈਂ ਚਾਹੁੰਦੀ ਹਾਂ ਮੇਰੀ ਕੁੱਖ ਦੇ ਵਿੱਚੋਂ ਤੇਰੇ ਵਰਗਾ ਪੁੱਤਰ ਜਨਮ ਲਵੇ। ਸਿੱਖਾਂ ਦੇ ਜਰਨੈਲ ਦਾ ਜਵਾਬ ਹੈ, ਕਹਿੰਦਾ ਬੇਟਾ ਆਪਣੇ ਖੁਦਾਵੰਦ ਕਰੀਮ ਦੇ ਅੱਗੇ ਅਰਦਾਸ ਕਰਿਆ ਕਰ, ਪੁੱਤਰ ਚਾਹੇ ਕਿਹੋ ਜਿਹਾ ਵੀ ਹੋਵੇ, ਚੰਗੇ ਅਖਲਾਕ ਦਾ ਮਾਲਕ ਹੋਵੇ, ਚੰਗੇ ਕਰੈਕਟਰ ਵਾਲਾ ਹੋਵੇ। ਉਹ ਫਿਰ ਕਹਿੰਦੀ ਹੈ, ਸਿੱਖਾਂ ਦਾ ਜਰਨੈਲਾ, ਤੂੰ ਸਮਝਿਆ ਨਹੀਂ, ਮੈਂ ਚਾਹੁੰਦੀ ਹਾਂ ਮੇਰੀ ਕੁੱਖ ਦੇ ਵਿੱਚੋਂ ਤੇਰਾ ਪੁੱਤਰ ਜਨਮ ਲਵੇ। ਹਰੀ ਸਿੰਘ ਨਲਵੇ ਦੀਆਂ ਅੱਖਾਂ ਰੋਹ ਦੇ ਨਾਲ ਲਾਲ ਹੋ ਗਈਆਂ, ਡੌਲੇ ਫੜਕੇ ਨੇ ਨੇੜੇ ਪਈ ਸ਼ਮਸ਼ੀਰ ਨੂੰ ਬੇਮਿਆਨ ਕੀਤਾ ਹੈ ਤੇ ਕਹਿੰਦਾ ਪਠਾਣਾ ਦੀ ਕੁੜੀਏ ਮੇਰੇ ਸਾਹਮਣੇ ਦਫਾ ਹੋ ਜਾ। ਉਹ ਪਠਾਣਾ ਦੀ ਲੜਕੀ ਬਾਹਰ ਜਾਣ ਲੱਗੀ, ਦਰਵਾਜ਼ੇ ਦੇ ਕੋਲ ਪਹੁੰਚੀ ਹੈ, ਫਿਰ ਪਿਛਾਂਹ ਮੁੜ ਕੇ ਵੇਖਿਆ ਹੈ ਤੇ ਪਿਛਾਂਹ ਮੁੜ ਕੇ ਅੱਖਾਂ ਦੇ ਵਿੱਚ ਅੱਥਰੂ ਵੇ ਕਹਿੰਦੀ ਹੈ, ਮੈਂ ਸੁਣਿਆ ਸੀ ਗੁਰੂ ਨਾਨਕ ਦੇ ਦਰ ਤੋਂ ਅਜੇ ਤੱਕ ਕੋਈ ਖਾਲੀ ਨਹੀਂ ਗਿਆ, ਪਰ ਅੱਜ ਇੱਕ ਪਠਾਣਾ ਦੀ ਲੜਕੀ ਸਿੱਖਾਂ ਦੇ ਜਰਨੈਲ ਦੇ ਦਰ ਤੋਂ ਖਾਲੀ ਝੋਲੀ ਲੈ ਕੇ ਜਾ ਰਹੀ ਹੈ। ਹਰੀ ਸਿੰਘ ਨਲਵੇ ਨੇ ਉਸ ਵੇਲੇ ਬੁਲਾਇਆ, ਕਹਿੰਦਾ ਬੇਟਾ ਗੱਲ ਸੁਣ। ਆਪਣੇ ਨੇੜੇ ਪਏ ਸ਼ਾਲ ਨੂੰ ਚੁੱਕ ਕੇ ਉਸਦੇ ਸਿਰ ਤੇ ਰੱਖਿਆ ਔਰ ਉਸਦੇ ਗੋਡਿਆਂ ਨੂੰ ਹੱਥ ਲਾ ਕੇ ਕਹਿੰਦਾ, ਪਠਾਣਾ ਦੀ ਬੱਚੀਏ, ਤੂੰ ਚਾਹੁੰਦੀ ਸੀ ਨਾ ਤੇਰੀ ਕੁੱਖ ਦੇ ਵਿੱਚੋਂ ਹਰੀ ਸਿੰਘ ਨਲਵੇ ਵਰਗਾ ਜਰਨੈਲ ਜਨਮ ਲਵੇ, ਅੱਜ ਤੋਂ ਹਰੀ ਸਿੰਘ ਨਲਵਾ ਤੇਰਾ ਪੁੱਤਰ।
ਕਿ ਹਰੀ ਸਿੰਘ ਨਲੂਆ ਸਾਰੀ ਉਮਰ ਉਸ 19 ਸਾਲ ਦੀ ਲੜਕੀ ਨੂੰ ਮਾਤਾ ਜੀ ਕਹਿ ਕੇ ਸਮਝਾਉਂਦੇ। ਇੰਨਾ ਉੱਚਾ ਕਰੈਕਟਰ ਸੀ ਸਿੱਖਾਂ ਦਾ।